सांडे उत्ते ला के बड़े लागड़न ला के चागड़न तेज किए ते तीर भी ला गए वैरिया के अगे जाके तीर लगे हान रागड़ रंग जिन्हों के अंदर जंग की रगड़ है ऐ नीर का गुस्सा है भरपूर है ते रुझे ओ सागर दंग ओ बड़े संगी जेड़े सुरमे जंग दे विच संगी सुरमे हैं ओ जंग दे विच जंग दी रगड़ करके आपो विच रुझे रुके हुए हैं सागर दंग कुमी हागर दंग हुरंग ए हागर दंग हुरंग हुरा हुरा जड़िया ने हागर दंग हस हस के उस जगह दे उत्ते ते हागर दंग ते बड़िया कालियां ਉਹੀਆਂ ਉਸ ਜਗ੍ਹਾ ਦੇ ਉੱਤੇ ਘੁੰਮੀਆਂ ਘਬਰਾਈਆਂ ਹੋਈਆਂ ਜਿਵੇਂ ਬੜੀ ਤੇਜ਼ੀ ਦੇ ਨਾਲ ਫਿਰ ਰਹੀਆਂ ਹਨ ਸਾਗਰ ਦੰਗ ਕੱਕਾ ਜਾਗਰ ਦੰਗ ਜਾਨਮ ਜੇ ਸਾਗਰ ਦੰਗ ਕੱਕਾ ਜਾਗਰ ਦੰਗ ਜਾਨਮ ਜਿਹੜੇ ਚੰਗੇ ਸਾਵਧਾਨ ਜਵਾਨ ਹਨ ਤੇ ਸਾਗਰ ਦੰਗ ਤਕੜੇ ਐਨ ਜੰਗ ਕਰਨ ਵਾਲੇ ਉਹਨਾਂ ਨੂੰ ਵਰਨ ਵਾਸਤੇ ਕੱਕੇ ਤੱਕ ਰਹੀਆਂ ਹਨ ਮਾਗਰ ਦੰਗ ਮੋਹੇ ਸਾਗਰ ਦੰਗ ਤਾਨਮ ਸਾਗਰ ਦੰਗ ਤਕੜੇ ਜਿਹਨਾਂ ਨੇ ਤਾਣ ਬਾਈ ਕੀਤੇ ਤੇ ਮਾਗਰ ਦੰਗ ਤੇ ਜੰਗ ਦੇ ਵਿੱਚ ਮਾਗਰ ਦੰਗ ਮਾਰੇ ਗਏ ਸ਼ਹੀਦ ਹੋ ਗਏ ਉਹਨਾਂ ਦੇ ਉੱਤੇ ਮੋਹਤ ਹੋ ਗਈਆਂ ਭਾਵ ਉਹਨਾਂ ਦੇ ਤਾਂ ਵਰ ਲਿਆ ਹੈ ਰਾਗਰ ਦੰਗ ਦੇਖੇ ਰਾਗਰ ਦੰਗ ਰੂਪੰ ਰੂਪੰ ਤੇ ਰਾਗਰ ਦੰਗ ਬੜੇ ਪ੍ਰੇਮ ਦੇ ਨਾਲ ਐਸੇ ਜਿਹੜੇ ਸੂਰਬੀਰ ਰਾਗਰ ਦੰਗ ਦਗ ਦਗ ਕਰ ਰਹੇ ਹਨ ਉਹਨਾਂ ਦੇ ਰੂਪ ਵੱਲੀ ਉਹ ਨਾਲੇ ਭਗਵਾਨਾਂ ਤੇ ਚੜਾਇਆ ਹੋਇਆ ਤੇ ਨਾਲੇ ਉਹਨਾਂ ਦੇ ਰੂਪ ਵੱਲੀ ਦੇਖ ਰਹੀਆਂ ਹਨ ਰਾਗਰ ਦੰਗ ਪ੍ਰੇਮੰ ਰਾਗਰ ਦੰਗ ਕੂਪੰ ਇਹ ਰਾਗਰ ਦੰਗ ਕੂਪੰ ਉਹ ਕਾਮ ਕੇਲ ਦੇ ਖੂਹ ਦੇ ਵਿੱਚ ਤੇ ਬੜੇ ਪ੍ਰੇਮ ਦੇ ਨਾਲ ਪਾਗੜ ਦੰਗ ਉਹ ਪ੍ਰਾਪਤ ਹੋਈਆਂ ਹੋਈਆਂ ਪਗੀਆਂ ਰੱਖੀਆਂ ਹੋਈਆਂ ਹਨ ਪਾਗੜ ਦੰਗ ਡੁੱਬੇ ਪਾਗੜ ਦੰਗ ਪਿਆਰੇ ਰਾਗੜ ਦੰਗ ਡੁੱਬੀ ਪਾਗੜ ਦੰਗ ਐਸੀਆਂ ਜਿਹੜੀਆਂ ਉਹ ਪਿਆਰੀਆਂ ਪਿਛੜਾਂ ਹਨ ਤੇ ਉਹ ਰੱਖੀਆਂ ਹੋਈਆਂ ਉਹਨਾਂ ਦੇ ਮੋਹ ਦੇ ਵਿੱਚ ਤੇ ਰਾਗੜ ਦੰਗ ਡੁੱਬੀ ਤੇ ਬੜੀ ਰਾਗੜ ਦੰਗ ਨਾਮ ਕਾਲੀ ਦੇ ਨਾਲ ਉਹਨਾਂ ਦੇ ਪ੍ਰੇਮ ਦੇ ਵਿੱਚ ਉਹ ਡੁੱਬੀਆਂ ਹੋਈਆਂ ਹਨ ਕਾਗਰ ਦੰਗ ਕਾਮਨ ਮਾਗਰ ਦੰਗ ਮਾਰੇ ਹਾਂ ਕਿਉਂਕਿ ਕਾਗਰ ਦੰਗ ਕਿਰੜੇ ਕਿਰੜਾ ਜਿਹੜਾ ਇਹ ਕਾਮ ਹੈ ਉਹ ਮਾਰਨ ਵਾਲਾ ਉਸ ਦੀਆਂ ਮਾਰੀਆਂ ਹੋਈਆਂ ਤੇ ਇਸ ਤਰ੍ਹਾਂ ਉਹ ਕਾਮ ਕੇਲ ਜਾਂ ਕੂਪ ਦੇ ਵਿੱਚ ਹੀ ਡੁੱਬੀਆਂ ਹੋਈਆਂ ਹਨ ਮਾਗਰ ਦੰਗ ਮੋਹੇ ਮਾਗਰ ਦੰਗ ਵਾਲਾ ਇਹ ਮਾਗਰ ਦੰਗ ਜਿਹੜੇ ਉੱਥੇ ਸ਼ਹੀਦ ਹੋ ਗਏ ਮਰ ਗਏ ਸੂਰਬੀਰ ਇਹ ਬਾਗਰ ਦੰਗ ਵੱਡੀਆਂ ਜਿਹੜੀਆਂ ਬਾਲਾ ਇਸਤਰੀਆਂ ਹਨ ਬੜੇ ਸੁੰਦਰ ਰੂਪ ਵਾਲੀਆਂ ਬਾਗਰ ਦੰਗ ਵੱਡੀਆਂ ਤੇ ਉਹ ਉੱਥੇ ਉਹਨਾਂ ਦੇ ਉੱਤੇ ਬਹੁਤ ਹੋਈਆਂ ਹਨ ਰਾਗਰ ਦੰਗ ਰੂਪੰ ਅਗਰ ਦੰਗ ਉਜਾਲਾ ਕਿਉਂਕਿ ਰਾਗਰ ਦੰਗ ਰੂਪੰ ਰਾਗਰ ਬੜੇ ਉਹ ਪ੍ਰੇਮ ਦੇ ਨਾਲ ਉਹਨਾਂ ਦੇ ਉੱਤੇ ਇਹ ਰੂਪ ਦਾ ਜਿਹੜਾ ਉਜਾਲਾ ਪ੍ਰਕਾਸ਼ ਉਹ ਅਗਰ ਦੰਗ ਆਇਆ ਹੋਇਆ ਹੈ ਰਾਗਰ ਦੰਗ ਦੇਖਾ ਸਾਗਰ ਦੰਗ ਸੂਰੰ ਰਾਗਰ ਦੰਗ ਦੇਖਾ ਸਾਗਰ ਦੰਗ ਜਿਹੜੇ ਸੰਧੀ ਸੂਰਮੇ ਹਨ ਉਹਨਾਂ ਦੇ ਨਾਲ ਉਹਨਾਂ ਦੇ ਜਿਨ੍ਹਾਂ ਦੇ ਚਿਹਰੇ ਦਗ ਦਗ ਕਰ ਰਹੇ ਹਨ ਉਹਨਾਂ ਵੱਲ ਵੇਖ ਰਹੀਆਂ ਹਨ ਬਾਗਰ ਦੰਗ ਬਾਦੇ ਸਾਗਰ ਦੰਗ ਤੂਰੰ ਫਿਰ ਉਸ ਜਗ੍ਹਾ ਦੇ ਵਿੱਚ ਬਾਗਰ ਦੰਗ ਨਾਮ ਜਿਹੜੇ ਵੱਡੇ ਵੱਡੇ ਜੰਗੀ ਵਾਜੇ ਤੂਰ ਆਦਿਕ ਹਨ ਉਹ ਬੜੇ ਕਾਗਰ ਦੰਗ ਤੇਜ਼ੀ ਦੇ ਨਾਲ ਵੱਜ ਪਏ ਹਨ ਰਾਗਰ ਦੰਗ ਰੂਪੰ ਕਾਗਰ ਦੰਗ ਕਾਮੰ ਕ੍ਰਿਸ਼ਨ ਰਾਗਰ ਦੰਗ ਰੂਪੰ ਰਾਗਰ ਨਾਮ ਪ੍ਰੇਮ ਰੂਪ ਦੇ ਵਿੱਚ ਜਿਨ੍ਹਾਂ ਦਾ ਪ੍ਰੇਮ ਤੇ ਇਹ ਕਾਮ ਕਾਗਰ ਦੰਗ ਕੇਲ ਇਹ ਕੀੜਾ ਦੇ ਵਿੱਚ ਜਿਨ੍ਹਾਂ ਦਾ ਰਾਗਰ ਦੰਗ ਪ੍ਰੇਮ ਹੈ ਤੇ ਰੂਪ ਦੇ ਵਿੱਚ ਵਾਗਰ ਦੰਗ ਮਾਤਾ ਵਾਗਰ ਦੰਗ ਬਾਮੰ ਐਸੇ ਵਾਗਰ ਦੰਗ ਬੜੇ ਸੁੰਦਰ ਸੁੰਦਰ ਵਾਗਰ ਦੰਗ ਨਾਲ ਵੱਡੇ ਉਹ ਸੁੰਦਰ ਰੂਪ ਵਾਲੀਆਂ ਇਸਤਰੀਆਂ ਜਿਹੜੀਆਂ ਉਹ ਨਾਗਰ ਦੰਗ ਤੇ ਬੜੇ ਨਵੀਨ ਨਿਤਕਾਰੀ ਕਰ ਰਹੀਆਂ ਹਨ ਰਾਗਰ ਦੰਗ ਰੀ ਗਏ ਵਾਗਰ ਦੰਗ ਸੂਰੰ ਉਹ ਜਿਹੜੇ ਸੰਗੀ ਸੂਰਬੀਰ ਹਨ ਤੇ ਰਾਗਰ ਦੰਗ ਉਹ ਬੜੇ ਪ੍ਰੇਮ ਦੇ ਨਾਲ ਰੀਜੇ ਖੁਸ਼ ਹੋ ਰਹੇ ਹਨ ਬਾਗਰ ਦੰਗ ਵਿਆਹ ਸਾਗਰ ਦੰਗ ਹੂਰੰ ਕਿਉਂ ਬਾਗਰ ਦੰਗ ਜਿਹੜੀਆਂ ਵੱਡੀਆਂ ਵੱਡੀਆਂ ਸੁੰਦਰ ਰੂਪ ਵਾਲੀਆਂ ਹੂਰਾਂ ਹਨ ਉਹ ਹਾਗਰ ਦੰਗ ਹੱਸ ਹੱਸ ਕੇ ਉਹਨਾਂ ਸ਼ਹੀਦ ਸੂਰ ਵੀਰਾਂ ਦੇ ਤਾਂ ਵਿਆਹ ਰਹੀਆਂ ਹਨ ਕਿਉਂਕਿ ਜੰਗ ਦੇ ਵਿੱਚ ਜਿਹੜਾ ਸੂਰਮਾ ਝਿਜਕਦਾ ਨਹੀਂ ਪਿਛਾ ਪੈਰ ਨਹੀਂ ਹਟਾਉਂਦਾ ਐਨ ਸਾਹਮਣੇ ਹੋ ਕੇ ਮਰ ਜਾਂਦਾ ਆਪਣੇ ਜਿਨ ਜਾਨ ਦੀ ਪ੍ਰਵਾਹ ਨਹੀਂ ਕਰਦਾ ਦੇਹ ਇਤਿਹਾਸ ਨੂੰ ਪਰੇ ਹੋ ਕੇ ਜੰਗ ਕਰਦਾ ਹੈ ਐਸੇ ਸੂਰਬੀਰਾਂ ਦੇ ਤਾਂ ਕਹਿੰਦੇ ਸਵਰਗ ਦੇ ਵਿੱਚ ਫਿਰ ਪ੍ਰਾਪਤੀ ਹੁੰਦੀ ਹੈ ਰੂਹਾਂ ਵਰ ਕੇ ਲੈ ਜਾਂਦੀਆਂ ਉਹਨਾਂ ਦੇ ਆ ਸਰੀਰ ਦੇ ਅੰਦਰ ਜਿਹੜਾ ਜੀਵ ਆਤਮਾ ਹੈ ਤੇ ਜਿਹੜੇ ਨਿਸ਼ਕਾਮੀ ਯੋਧੇ ਹੁੰਦੇ ਹਨ ਤੇ ਨਾਮ ਭਗਤੀ ਵਾਲੇ ਤੇ ਹੋਰ ਕੋਈ ਉਹਨਾਂ ਨੂੰ ਵਾਸ਼ਨਾ ਨਹੀਂ ਤੇ ਉਹ ਜੰਗ ਯੁੱਧ ਕਰਦੇ ਹੋਏ ਸੱਚਖੰਡ ਦੇ ਵਿੱਚ ਜਾਂਦੇ ਹਨ ਇਸ ਕਰਕੇ ਬਾਰ ਬਾਰ ਇਹ ਚੀਜ਼ ਆਉਂਦੀ ਹੈ ਇਸ ਦੇ ਵਿੱਚ ਜੰਗ ਯੁੱਧ ਕਰਨ ਦੇ ਵਿੱਚ ਧਾਰਮਿਕ ਜੰਗ ਯੁੱਧ ਜਿਹੜੇ ਨੇ ਉਹਨਾਂ ਦੇ ਕਰਨ ਦੇ ਵਿੱਚ ਕੋਈ ਘਾਟ ਨਹੀਂ ਪੈਂਦੀ ਜੇ ਕਰਕੇ ਜਿੱਤ ਜਾਵੇ ਸੂਰਮਾ ਤੇ ਇਸ ਦੁਨੀਆਂ ਦੇ ਉੱਤੇ ਰਾਜ ਹੁੰਦਾ ਹੈ ਲੋਕ ਪ੍ਰਲੋਕ ਉਸਦਾ ਮੁੱਖ ਜਿਲ੍ਹਾ ਹੁੰਦਾ ਵੀ ਬੜਾ ਸੂਰਬੀਰ ਹੈ ਤੇ ਐਸਾ ਉਸਦਾ ਫਲ ਦੱਸ ਰਹੇ ਹਨ
ਪਾਗੜਦਾਨ ਭੂਪੰ ਉਹ ਜਿਹੜਾ ਭੂਪੰ ਰਾਜਾ ਸੀ ਨਾ ਸੁੰਬਲਪੁਰੀ ਦਾ, ਜਿਸ ਵੇਲੇ ਉਸਦੇ ਇਸ ਤਰ੍ਹਾਂ ਜਵਾਨ ਜਿਹੜੇ ਫੌਜੀ ਉਹ ਭੱਜ ਤੁਰੇ ਪਾਗੜਦਾਨ, ਉਹਨਾਂ ਨੂੰ ਭਗੌੜਿਆ ਹੋਇਆ ਵੇਖ ਕਰਕੇ ਉਹ ਕਰੜਾ ਕੋਪਿਆ, ਬਹੁਤ ਗੁੱਸਾ ਉਸਨੇ ਕੀਤਾ। ਰਾਗੜਦੰਗ ਜੰਗ ਦੀ ਰਗੜ ਹੈ, ਜਿਸ ਤੇ ਅੰਗਰੇਜ਼ ਦੇ ਵਿੱਚ ਭਾਵ ਈਖ ਹੈ ਕਿ ਜੰਗ ਵਿੱਚ ਮੈਂ ਇਹਨਾਂ ਨੂੰ ਸਮਾਪਤ ਕਰਾਂ ਵੈਰੀਆਂ ਦੇ ਤਾਈ। ਤੇ ਰਾਗੜਦੰਗ ਰੂਪ ਕਾਗੜਦੰਗ ਕਾਲੰਗ, ਉਹ ਮਾਨਵ ਬੜੇ ਕਰੜੇ ਕਾਲਰਾਈ ਉਸ ਵੇਲੇ ਰੂਪ ਹੋ ਗਿਆ ਹੈ, ਇਤਨਾ ਗੁੱਸੇ ਦੇ ਵਿੱਚ ਆ ਗਿਆ ਹੈ। ਰਾਗੜਦੰਗ ਰੋਸ਼ਨ ਬੜਾ ਉਹ ਰਾਗ ਜੰਗ ਦੇ ਰਗੜ ਤੇ ਰੋਸ ਗੁੱਸੇ ਕਰਕੇ ਧਾਗੜਦੰਗ ਧਾਵਾ ਕਰਕੇ ਵੈਰੀਆਂ ਵੱਲੋਂ ਧਾਇਓ ਭੱਜਿਆ ਹੈ। ਰਾਗੜਦੰਗ ਵਾਧੇ ਚਾਲਰ ਚੁੰਗ ਆਇਓ, ਰਾਗੜਦੰਗ ਬੜੇ ਚਾਓ ਦੇ ਨਾਲ ਚੁੰਗ ਨਾਮ ਟੋਲੇ ਉਹ ਜਥਿਆਂ ਦੇ ਤਾਏ ਬਾਂਧੇ ਬੰਦ ਕਰਕੇ ਤੇ ਚਲਿਓ ਆਇਓ, ਤੇ ਚੱਲ ਕਰਕੇ ਵੈਰੀ ਦੇ ਉੱਤੇ ਆ ਗਿਆ ਹੈ। ਰਾਗੜਦੰਗ ਅਰੜੇ ਰਾਗੜਦੰਗ ਗਾੜੇ, ਤੇ ਜਿਹੜੇ ਅੱਗੇ ਆਕੜ ਵਾਲੇ ਸਨ, ਰਾਗੜਦੰਗ ਆਕੜ ਵਾਲੇ ਉਹ ਅਰੜੇ ਅਰੜਾ ਕੇ ਪਏ ਹਨ। ਤੇ ਗਾਗੜਦੰਗ ਗਾਜੀ ਜਿਹੜੇ ਗਾਜੀ ਉਹ ਹੁੰਦਾ ਹੈ ਜਿਹੜਾ ਸਭ ਤੋਂ ਅੱਗੇ ਹੋ ਕਰਕੇ ਸ਼ਹੀਦੀ ਦਾ ਇਰਾਦਾ ਐਨ ਪੱਕੇ ਦੇ ਨਾਲ ਜਾ ਕੇ ਸ਼ਹੀਦ ਹੋਵੇ, ਪਿਛਾ ਨਹੀਂ ਮੁੰਡਾ ਜੰਗ ਦੇ ਵਿੱਚ ਸ਼ਹੀਦ ਹੋ ਜਾਣਾ ਹੈ। ਇੱਕ ਤਾਂ ਬਚਾ ਕਰਦੇ ਨੇ, ਬਚਾ ਕੇ ਆਪਣਾ ਆਪ ਜੰਗ ਯੁੱਧ ਕਰਨਾ ਤੇ ਜੰਗ ਨੂੰ ਜਿੱਤ ਜਾਈਏ ਨਾ, ਐਸੇ ਸੂਰਬੀਰ ਨੇ ਵੀ ਜਾ ਕੇ ਸ਼ਹੀਦ ਹੋ ਜਾਣਾ ਵੈਰੀਆਂ ਦੇ ਤਾਈ ਮਾਰ ਕੇ ਉਹਨਾਂ ਨੂੰ। ਇਹ ਜੰਗ ਦੀ ਕੋਈ ਜਿੱਤਦੀ ਵੀ ਐਸੀ ਆਸ ਨਹੀਂ, ਤੇ ਬਸ ਇੱਕ ਸ਼ਹੀਦੀ ਦਾ ਐਸੇ ਨੂੰ ਗਾਜੀ ਕਹਿੰਦੇ ਨੇ। ਇਹ ਐਸੇ ਗਾਜੀ ਜਿਹੜੇ ਅੱਗੇ ਹੋ ਕੇ ਸ਼ਹੀਦ ਹੋਣ ਵਾਲੇ ਤੇ ਸਭ ਨੂੰ ਅੱਗੇ ਹੋ ਕੇ ਜਾਣਾ, ਇਹ ਗਾਗੜਦੰਗ ਗੱਜ ਪਏ ਹਨ। ਨਾਗੜਦੰਗ ਨਾਚੇ ਤਾਗੜਦੰਗ ਤਾਰੇ, ਇਸ ਤਰ੍ਹਾਂ ਨਾਗੜਦੰਗ ਜਿਹੜੇ ਨਵੀਨ ਐਨ ਬੜੇ ਸੁੰਦਰ ਤੇ ਰਿਸ਼ਟ ਪੁਸ਼ਟ ਆਦਿ ਘੋੜੇ ਹਨ, ਤਾਗੜਦੰਗ ਨਾਚੇ ਬੜੇ ਤੇਜ਼ੀ ਦੇ ਨਾਲ ਨਾਚੇ ਪੈਂਤੜੇ ਕਰ ਰਹੇ ਹਨ, ਜੰਗ ਯੁੱਧ ਦੇ ਵਿੱਚ ਐਸੀ ਨਿਰਤਕਾਰੀ ਕਰ ਰਹੇ ਹਨ। ਜਾਗੜਦੰਗ ਜੁਜੇ ਖਾਗੜਦੰਗ ਚੇਤਨ, ਜਾਗੜਦੰਗ ਜੁਜੇ ਖਾਗੜਦੰਗ, ਖਾਗੜਦੰਗ ਜਿਹੜੇ ਸੂਰਮਿਆਂ ਨੂੰ ਖਾ ਜਾਣ ਵਾਲੇ ਐਸੇ ਖੇਤਨ ਮੈਦਾਨ ਜੰਗ ਦੇ ਵਿੱਚ ਜਾਗੜਦੰਗ ਜਾਗ ਕੇ ਸਾਵਧਾਨ ਹੋ ਕੇ ਉਹ ਜੁਜੇ ਲੜ ਰਹੇ ਹਨ। ਰਾਗੜਦੰਗ ਰਹਿਤੇ ਪਾਗੜਦੰਗ ਪ੍ਰੇਤਨ, ਉਸ ਜਗ੍ਹਾ ਦੇ ਵਿੱਚ ਜਿਹੜੇ ਪ੍ਰੇਤ ਪਾਗੜਦੰਗ ਪ੍ਰਾਪਤ ਹੋਏ ਹਨ ਮੈਦਾਨ ਜੰਗ ਦੇ ਵਿੱਚ, ਉਹ ਜੰਗ ਨੂੰ ਵੇਖ ਕਰਕੇ ਰਾਗੜਦੰਗ ਬੜੇ ਪ੍ਰੇਮ ਦੇ ਨਾਲ ਰਹਿਸੇ ਪ੍ਰਸੰਨ ਹੋ ਰਹੇ ਹਨ। ਐਸੇ ਜਿਹੜੇ ਭੂਤ ਪ੍ਰੇਤ ਹੋ ਭੈਰਵ ਆਦਿਕ ਹਨ। ਮਾਗੜਦੰਗ ਮਾਰੇ ਵਾਗੜਦੰਗ ਬੇਰੰਗ, ਮਾਗੜਦੰਗ ਮਾਰੇ ਐਸੇ ਜਿਹੜੇ ਜਿਹੜੇ ਵੈਰੀ ਨੂੰ ਮਾਗੜਦੰਗ ਮਾਰਨ ਵਾਲੇ ਸਨ, ਬਾਗੜਦੰਗ ਬਹਾਦਰ ਵੀਰ ਸੂਰਵੀਰ ਉਹ ਉਸ ਜਗ੍ਹਾ ਦੇ ਉੱਤੇ ਮਾਰੇ ਗਏ ਹਨ, ਸ਼ਹੀਦ ਹੋ ਗਏ। ਪਾਗੜਦੰਗ ਪ੍ਰਾਣੇ ਪਾਗੜਦੰਗ ਪੀਰੰ, ਪਾਗੜਦੰਗ ਜਿਹੜੇ ਕੋਈ ਪੀਰ ਕਾਇਰ ਉਸ ਜਗ੍ਹਾ ਦੇ ਉੱਤੇ ਪਾਗੜਦੰਗ ਪ੍ਰਾਪਤ ਸਨ, ਜੰਗ ਕਰ ਰਹੇ ਸਨ, ਤੇ ਉਹ ਪਾਗੜਦੰਗ ਭਗੌੜੇ ਹੋ ਕੇ ਪ੍ਰਾਣੇ ਉਹ ਪਲਾ ਗਏ ਹਨ, ਭੱਜ ਗਏ ਹਨ। ਪਾਗੜਦੰਗ ਪਾਇਓ ਰਾਗੜਦੰਗ ਰਾਜਾ, ਉਸ ਵੇਲੇ ਜਿਹੜਾ ਰਾਜਾ ਸੀ ਜਿਸ ਦੇ ਅੰਦਰ ਜੰਗ ਦੀ ਰਗੜ ਹੈ, ਈਰਖਾ ਗੁੱਸਾ ਹੈ, ਇਹ ਤਾਗੜਦੰਗ ਨਾਮ ਧਾਵਾ ਕਰਕੇ ਫੇਰ ਉਸਨੇ ਧਾਇਓ ਹੱਲਾ ਕੀਤਾ ਹੈ। ਰਾਗੜਦੰਗ ਰਣਕੇ ਵਾਗੜਦੰਗ ਬਾਜਾ, ਤੇ ਉਸ ਵੇਲੇ ਵਾਗੜਦੰਗ ਜਿਹੜਾ ਵੱਡਾ ਜੰਗੀ ਮਾਰੂ ਬਾਜਾ ਹੈ, ਤੇ ਰਾਗੜਦੰਗ ਬੜੇ ਪ੍ਰੇਮ ਦੇ ਨਾਲ ਜਿਹੜੇ ਐਸੇ ਜੰਗੀ ਵੱਡੇ ਬਾਜੇ ਬਾਜੇ ਹਨ, ਤੇ ਉਹ ਰਣਕੇ ਉਹ ਬਚ ਪਏ ਹਨ। ਤਾਗੜਦੰਗ ਟੂਟੇ ਤਾਗੜਦੰਗ ਤਾਲੰਗ, ਇਹ ਤਾਗੜਦੰਗ ਤਾਲੰਗ ਬੜੀ ਤੇਜ਼ੀ ਦੇ ਨਾਲ ਜਿਹੜੇ ਉਹ ਸ਼ਸਤਰ ਇਸ ਤਰ੍ਹਾਂ ਆਪ ਵਿੱਚ ਹੀ ਤਾਗੜਦੰਗ ਟਕਰਾਉਂਦੇ ਹਨ ਕਿ ਉਹਨਾਂ ਦੇ ਜਿਹੜੇ ਖੜਕਾ ਹੋਇਆ ਨਾ, ਉਹਨਾਂ ਦੇ ਤਾਲ ਉਹ ਟੁੱਟ ਰਹੇ ਹਨ ਉਸ ਜਗ੍ਹਾ ਤੇ। ਅਗਰਦੰਗ ਉੱਠੇ ਜਾਗਰਦੰਗ ਜਵਾਲੰਗ, ਅਗਰਦੰਗ ਜਿਸ ਵੇਲੇ ਸ਼ਸਤਰ ਤਾਗੜਦੰਗ ਟਕਰਾਉਂਦੇ ਹਨ ਤੇ ਬਹੁਤ ਸਾਰੇ ਉਹਨਾਂ ਦੇ ਵਿੱਚ ਟੁੱਟਦੇ ਹਨ ਤੇ ਤਾਲ ਉੱਠਦੇ ਹਨ ਬੜੀ ਤੇਜ਼ੀ ਦੇ ਨਾਲ। ਅਗਰਦੰਗ ਉੱਠੇ ਜਾਗਰਦੰਗ ਜਵਾਲੰਗ, ਅਗਰਦੰਗ ਨਾਮ ਅਗ, ਅਗ ਦੀ ਜਿਹੜੀ ਜਾਗਰਦੰਗ ਪ੍ਰਜੁਲਿਤ ਜਾਗੀ ਹੋਈ ਜਵਾਲੰਗ ਲਾਟ ਹੈ ਉਹ ਉਸ ਜਗ੍ਹਾ ਦੇ ਉੱਤੇ ਉੱਠ ਰਹੀ ਹੈ। ਆਗੜਦੰਗ ਅਗਦੀ ਜਾਗੜਦੰਗ ਪ੍ਰਜੁਲਿਤ ਜਵਾਲੰਗ ਜੋ ਲਾਟ ਹੈ ਉਹ ਜਦੋਂ ਸ਼ਸਤਰ ਤੇ ਸ਼ਸਤਰ ਖੜਕਦੇ ਨੇ ਤੇ ਉਹ ਉਸ ਵੇਲੇ ਉੱਠ ਰਹੀ ਹੈ। ਅਗੜਦੰਗ ਭਾਜੇ ਬਾਗੜਦੰਗ ਬੇਰੰਗ, ਬਾਗੜਦੰਗ ਬਹਾਦਰ ਜਿਹੜੇ ਸੂਰਵੀਰ ਆਪਣੇ ਆਪ ਨੂੰ ਖਵਾਉਂਦੇ ਸਨ ਉਹ ਵੀ ਭਗੌੜੇ ਹੋ ਕਰਕੇ ਉਹ ਭੱਜ ਤੁਰੇ ਹਨ। ਲਾਗੜਦੰਗ ਲਾਗੇ ਤਾਗੜਦੰਗ ਤੇਰੰਗ, ਐਨ ਤਾਗੜਦੰਗ ਨਾਮ ਹੈ ਤਿੱਖੇ ਜਿਹੜੇ ਲਾਗੜਦੰਗ ਲਾ ਕੇ ਸਾਣਾ ਦੇ ਉੱਤੇ ਤੇਜ਼ ਕੀਤੇ ਹੋਏ ਤੀਰ ਜਿਸ ਵੇਲੇ ਉਹ ਵੈਰੀਆਂ ਦੇ ਜਾ ਕੇ ਉਹਨਾਂ ਦੇ ਸਰੀਰਾਂ ਦੇ ਵਿੱਚ ਲੱਗਦੇ ਹਨ ਤੇ ਬਾਗੜਦੰਗ ਪਾਜੇ ਬਾਗੜਦੰਗ ਬੀਰੰਗ, ਤੇ ਬਾਗੜਦੰਗ ਨਾਲ ਬਹਾਦਰ ਸੂਰਬੀਰ ਜਿਹੜੇ ਨੇ ਉਹ ਘੋੜੇ ਹੋ ਕੇ ਉਹ ਵੀ ਭੱਜ ਤੁਰਦੇ ਹਨ। ਰਾਗੜਦੰਗ ਰਹਿਸੇ ਗਾਗੜਦੰਗ ਦੇਵੀ, ਉਹ ਜਿਹੜੀ ਜੰਗੀ ਦੇਵੀ ਹੈ ਚੰਡਕਾ ਜਾਂ ਕਾਲੀ ਜਿਹੜੀ ਹੈ
ਉਹ ਰਾਗੜ ਗੰਗਾ ਬੜੇ ਪ੍ਰੇਮ ਦੇ ਨਾਲ ਦਗ ਦਗ ਕਰਦੀ ਹੋਈ ਰਹਿਸੀ ਪ੍ਰਸੰਨ ਹੋ ਰਹੀ ਹੈ ਇਸ ਜੰਗ ਯੁੱਧ ਦੇ ਵਿੱਚ। ਰਾਗੜਦਨ ਗੈਣਨ ਆਗੜਦਨ ਭੇਵੇ, ਉਹ ਜਿਹੜੀ ਐਸੀ ਆਗੜਦਨ ਨਾਮ ਹੈ ਆਕੜ ਵਾਲੀ ਜਿਹੜੀ ਉਹ ਭੇਵੀ ਹੈ ਜਿਸਦਾ ਭੇਦ ਨਹੀਂ ਪਾਇਆ ਜਾਂਦਾ ਜਾਂ ਜੰਗ ਵਿੱਚ ਆਈ ਹੋਈ ਤੇ ਉਹ ਗਾਗੜਦਨ ਗੈਣੀ ਆਕਾਸ਼ ਦੇ ਵਿੱਚ ਉਹ ਗੱਜ ਰਹੀ ਹੈ। ਆਗੜਦਨ ਪੈਰੋਂ ਪਾਗੜਦੰ ਪ੍ਰੇਤੰ, ਪੈਰੋਂ ਤੇ ਪ੍ਰੇਤੰ ਜੋ ਪਾਗੜਦੰ ਉੱਥੇ ਪ੍ਰਾਪਤ ਹਨ ਜੰਗ ਯੁੱਧ ਦੇ ਮੈਦਾਨ ਦੇ ਵਿੱਚ ਤੇ ਉਹ ਪਾਗੜਦੰ ਉਹ ਭੱਜੇ ਫਿਰਦੇ ਹਨ। ਪਾਗੜਦੰ ਹੱਸੇ ਪਾਗੜਦੰ ਖੇਤੰ, ਇਸ ਤਰ੍ਹਾਂ ਜਿਹੜੇ ਖਾ ਜਾਣ ਵਾਲੇ ਵੈਰੀਆਂ ਨੂੰ ਸੂਰਮੇ ਮੈਦਾਨੇ ਜੰਗ ਦੇ ਵਿੱਚ ਉਹ ਹੜ ਹੜ ਕਰਕੇ ਹੱਸਦੇ ਫਿਰ ਹੱਸੇ ਉਸ ਜਗ੍ਹਾ ਦੇ ਉੱਤੇ ਹੱਸ ਰਹੇ ਹਨ। ਗੋਹਰਾ ਆਸ ਟੁੱਟੇ ਲੁੱਟੇ ਘਨੇ, ਇਸ ਤਰ੍ਹਾਂ ਬਹੁਤ ਸਾਰੇ ਉੱਥੇ ਜਿਹੜੇ ਆਸ ਤੇਗੇ ਉਹ ਟੁੱਟੇ ਪਏ ਹਨ ਤੇ ਬਹੁਤੇ ਉਹ ਲੁੱਟੇ ਪਏ ਹਨ ਜਵਾਨ ਜਾਂ ਲੁੱਟੇ ਘਨੇ, ਬਹੁਤਿਆਂ ਦੇ ਪ੍ਰਾਣ ਜਿਹੜੇ ਉਸ ਜਗ੍ਹਾ ਦੇ ਉੱਤੇ ਲੁੱਟੇ ਗਏ ਹਨ। ਅਨੇਕ ਸ਼ਸਤਰ ਉਸ ਜਗ੍ਹਾ ਦੇ ਉੱਤੇ ਇਹ ਤਲਵਾਰਾਂ ਤੋਂ ਬਿਨਾਂ ਹੋਰ ਟੁੱਟੇ ਪਏ ਹਨ। ਜੋ ਜੁੱਟੇ ਕੱਟੇ ਸਦਾ, ਇਹ ਜੁੱਟੇ ਜਿਹੜੇ ਉੱਥੇ ਜੁੱਟ ਗਏ ਜੰਗ ਦੇ ਵਿੱਚ ਆਪੋ ਵਿੱਚ ਹੀ ਉਹ ਸਭ ਕੱਟੇ ਗਏ ਹਨ। ਰਹਿ ਗਏ ਕੋਈ ਕੇਵਲ ਹੁਣ ਰਾਜਾ ਰਹਿ ਗਿਆ ਹੈ ਤੇ ਕੁੱਝ ਉਸਦੇ ਨਾਲ ਫੌਜਾਂ ਰਹਿ ਗਈਆਂ ਔਰ ਬੇਅੰਤ ਕੱਟੇ ਗਏ ਹਨ। ਪੰਕਜ ਵਾਟਕਾ ਛੰਦ, ਉਹ ਜੀ ਹੁਣ ਨਵੀਨ ਹੋ ਛੰਦ ਜਿਹੜਾ ਪੰਕਜ ਵਾਟਕਾ ਤੇ ਉਸ ਦਾ ਵਰਣ ਉਸ ਵਿੱਚ ਜੰਗ ਯੁੱਧ ਵਰਣਨ ਕਰਦੇ ਹਨ। ਇਸ ਵੇਲੇ ਇਸਦੀ ਬਹੁਤ ਫੌਜ ਜਿਹੜੀ ਉਹ ਲੜਕੇ ਮਰ ਗਈ ਹੈ ਰਾਜੇ ਦੀ ਤੇ ਰਾਜਾ ਜਿਹੜਾ ਉਸ ਵੇਲੇ ਬੜਾ ਹੀ ਵਿਆਕੁਲ ਘਬਰਾ ਗਿਆ ਹੈ ਚਿੱਤ ਦੇ ਵਿੱਚ। ਫਿਰ ਵੀ ਵਿਆਕੁਲ ਘਬਰਾਇਆ ਹੋਇਆ ਵੀ ਸਾਹਮਣੇ ਹੱਲਾ ਕਰਕੇ ਹੋਇਆ ਹੈ ਧਾਵਾ ਕਰਕੇ। ਸ਼ਸਤਰਾਂ ਦੇ ਨਾਲ ਹੋ ਕੇ ਤੇ ਚਿੱਤ ਦੇ ਵਿੱਚ ਬਹੁਤ ਗੁੱਸੇ ਦੇ ਨਾਲ ਆਵਤ ਭਯੋ ਰਿਸਕਾ ਕਰ ਯੁੱਧ, ਬਹੁਤ ਰਿਸਕ ਹੈ ਗੁੱਸੇ ਦੇ ਨਾਲ ਇਹ ਕਰ ਯੁੱਧ ਜੰਗ ਕਰਨ ਦੇ ਵਾਸਤੇ ਆ ਗਿਆ ਹੈ। ਸ਼ਸਤਰ ਪ੍ਰਹਾਰ ਅਨੇਕ ਕਰੇ ਤਾਬ, ਅਨੇਕ ਹੀ ਉਸ ਵੇਲੇ ਇਸਨੇ ਆ ਕੇ ਸ਼ਸਤਰਾਂ ਦੇ ਪ੍ਰਹਾਰ ਵਾਰ ਕੀਤੇ ਜਾਂ ਮਾਰਨਾ ਕੀਤੇ ਹਨ। ਜੰਗ ਜੁੱਤਿਓ ਆਪਣਾ ਦਾਲ ਲੈ ਸਭ, ਆਪਣੇ ਸਭ ਫੌਜਾਂ ਦੇ ਤਾਂ ਜਿਹੜੀਆਂ ਕੋਈ ਬਚੀਆਂ ਉਹਨਾਂ ਨੂੰ ਨਾਲ ਲੈ ਕੇ ਜੰਗ ਵਿੱਚ ਜੁੱਟ ਗਿਆ ਹੈ। ਬਾਜ ਉੱਠੇ ਤਹਿ ਕੋਟ ਨਗਾਰੇ, ਨਗਾਰੇ ਜਿਹੜੇ ਉੱਥੇ ਬਜ ਉੱਠੇ ਹਨ। ਰੁੱਜ ਗਿਰੇ ਰਣ ਜੁੱਜ ਨਿਹਾਰੇ, ਇਸ ਤਰ੍ਹਾਂ ਰਣ ਦੇ ਵਿੱਚ ਜਿਹੜੇ ਆਪੋ ਵਿੱਚ ਹੀ ਸੂਰਮੇ ਰੁੱਝ ਗਏ ਨਾ ਡਟ ਗਏ ਨੇ ਤੇ ਉਹ ਜੁੱਜ ਉਹ ਲੜ ਕਰਕੇ ਉਹ ਡਿਗੇ ਹੋਈ ਨਿਹਾਰੇ ਵੇਖੇ ਗਏ ਹਨ। ਚਾਮਰ ਚੰਦ, ਉਹ ਚਾਮਰ ਛੰਦ ਹੈ ਉਸਦੀਆਂ ਕਾਵਿਆਂ ਕਲਾ ਮਾਤਰਾ ਹੁੰਦੀਆਂ ਉਸਦੇ ਅਨੁਸਾਰ ਉਚਾਰਨ ਕਰਦੇ ਹਨ ਵੱਖੋ ਵੱਖਰੇ ਛੰਦਾਂ ਦੀਆਂ। ਉਹ ਕਿਸੇ ਦੇ ਗਣੀ ਕੋਈ ਮਾਤ੍ਰਿਕ ਛੰਦ ਹੁੰਦੇ ਕੋਈ ਵਰਣਕ ਛੰਦ ਹੁੰਦੇ ਐਸੇ ਹਨ। ਬੜੇ ਸ਼ਸਤਰ ਤੇ ਅਸਤਰ ਜਿਹੜੇ ਛੱਡ ਕੇ ਹੱਥੋਂ ਚਲਾਏ ਜਾਣ ਜਿਸ ਤਰ੍ਹਾਂ ਗੋਲੀ ਤੀਰ ਤੇ ਐਸੇ ਹੀ ਚੱਕਰਾਂ ਦੇ ਕੇ ਸਕੋਪ ਵੀਰ ਬੋਲ ਕੇ ਸਭ ਬੜੇ ਗੁੱਸੇ ਦੇ ਨਾਲ ਸਭ ਜਵਾਨ ਜਿਹੜੇ ਸੂਰਬੀਰ ਸਨ ਉਹ ਬੋਲ ਕੇ ਐਨ ਗੰਗਾਰ ਕਰਕੇ ਤੇ ਸਭ ਸ਼ਸਤਰਾਂ ਅਸਤਰਾਂ ਨੂੰ ਲੈ ਕੇ ਪਰੇ ਤਸਦਾ ਤੇ ਕੋਪ ਗੁੱਸੇ ਨੂੰ ਵੀ ਉਪਮਾ ਦੇ ਕਰ ਆ ਬਹੁਤ ਗੁੱਸੇ ਨੂੰ ਐਨ ਲਾਲੋ ਲਾਲ ਹੋ ਕਰਕੇ ਹੱਕੀ ਜਿਹੜੇ ਹੱਟ ਵਾਲੇ ਨੇ ਸੋ ਤਾਏ ਕਹਿ ਪਰ ਸਭ ਹੱਲਾ ਕਰਕੇ ਪੈ ਗਏ ਹਨ। ਕਾਨ ਕੇ ਬ੍ਰਹਮਾਨ ਦਾਨ ਕਾਨ ਕਾਨ ਤੋ ਰਹੇ ਤੇ ਕੰਨ ਦੇ ਤੱਕ ਬਾਣ ਜਿਹੜੇ ਨੇ ਤਾਨ ਕੇ ਖਿੱਚ ਕਰਕੇ ਤਾਨ ਨਾਮ ਬਲ ਦੇ ਨਾਲ ਤੁਰ ਹੀ ਚਲਾ ਰਹੇ ਹਨ। ਤੁਰ ਹੀ ਤੁਰਦੇ ਹਨ ਭਾਵ ਚਲਾਉਂਦੇ ਹਨ। ਉਹ ਲੜ ਲੜ ਕਰਕੇ ਉਸ ਜਗ੍ਹਾ ਦੇ ਉੱਤੇ ਸ਼ਹੀਦ ਹੋ ਕੇ ਡਿੱਗ ਪੈਂਦੇ ਨੇ। ਥੋੜੇ ਮਾਤਰ ਵੀ ਆਪਣਾ ਮੂੰਹ ਪਿਛਾਂ ਨਹੀਂ ਮੋੜਦੇ ਜੰਗ ਵਿੱਚੋਂ। ਬਾਣ ਪਾਣ ਲੈ ਸਦਾ ਕ੍ਰੋਧ ਸੂਰਮਾ ਚਲੇ ਤੇ ਜਿੰਨੇ ਸਾਰੇ ਸੂਰਮੇ ਨੇ ਹੱਥਾਂ ਦੇ ਵਿੱਚ ਧਨੁਸ਼ ਤੇ ਬਾਣ ਲੈ ਕਰਕੇ ਬੜੇ ਗੁੱਸੇ ਦੇ ਨਾਲ ਚੱਲ ਪਏ ਹਨ। ਬੀਨ ਬੀਨ ਦੇ ਲੈ ਪ੍ਰਦੀਨ ਵੀਰ ਹੱਥ ਲੈ, ਜਿਹੜੇ ਵੀਰ ਸੂਰਵੀਰਾਂ ਨੂੰ ਨਾਸ਼ ਕਰਨ ਵਾਲੇ ਨੇ ਐਸੇ ਪ੍ਰਵੀਨ ਬੜੇ ਜੰਗ ਕਰਨ ਦੇ ਵਿੱਚ ਚਤੁਰ ਐਮ ਚੁਣ ਚੁਣ ਕਰਕੇ ਇਸ ਰਾਜੇ ਨੇ ਆਪਣੇ ਨਾਲ ਸੂਰਮੇ ਲਏ ਹੋਏ ਹਨ। ਸੰਖ ਸ਼ੋਰ ਕਾ ਤੇਰਾ ਸੰਖ ਕਾਏ ਦਾ ਰਹੇ, ਐਨ ਕੋਈ ਸ਼ੰਕ ਵੀ ਅਸੀਂ ਮਰ ਜਾਵਾਂਗੇ ਜਾਂ ਹੋਰ ਕਿਸੇ ਦੇ ਸੰਦੇਹ ਹੈ ਐਸਾ ਜਾਂ ਜ਼ਖਮੀ ਹੋ ਜਾਵਾਂਗੇ, ਐਸਾ ਸ਼ੰਕਾ ਛੱਡ ਕਰਕੇ ਲੜ ਰਹੇ ਹਨ। ਨਿਸ਼ੰਕ ਕਾਏ ਡਾ ਰਹੇ ਤੇ ਬਿਨਾਂ ਸੰਕੋਚ ਤੋਂ ਨਿਡਰ ਹੋ ਕਰਕੇ ਭਾਈ ਜਿਹੜੇ ਵਾਰ ਹਨ ਉਹਨਾਂ ਨੇ ਤਾਂ ਹੀ ਕਰ ਰਹੇ ਹਨ, ਸੁੱਟ ਰਹੇ ਹਨ ਜਾਂ ਜ਼ਖਮ ਲਾ ਰਹੇ ਹਨ। ਅੰਗ ਭੰਗ ਹੋਏ ਗਿਰੇ ਨਾ ਜੰਗ ਤੇ ਵਧਾ ਰਹੇ, ਬੇਸ਼ੱਕ ਉਹਨਾਂ ਦੇ ਸਰੀਰ ਦੇ ਅੰਗ ਜਿਹੜੇ ਨੇ ਉਹ ਨਾਸ ਹੋ ਕੇ ਡਿਗਰੇ ਧਰਤੀ ਤੇ ਨਾ ਜੰਗ ਤੇ ਵਧਾ ਰਹੇ।
पर फिर भी जंग दे विचों भजदे नहीं हन। निसो तालक शानदार होशन निष्पालक है, उसकी मात्रा वक्तियां हन ते उसके विच उच्चारण कर रहे हन। आन कर आन अर मान कर छो रहे कान सर आन अर ते तीरां दे ताई कान करके ते ओ आन आन आके अर मान वैरी नू मन के भाव उसका निशाना कर छो रही ते हाथ दे विचों तीर दे ताई तीरां दे ताई छड़ रहे हन। ऐन सर चैन कर तैन कर जोर ही ओ चैन कर ऐन सर चैन कर तैन कर जोर चल है सी शंदे ते ठीक ऐन जिस वेले तीर आ करके निशाने से गैरी से लग जाता है ते तैन चैन कर तैन ओ तैन उस दे ताई फिर ऐन आराम दे नाल कर दें आराम दे नाल उसे जंग विच लटाना कर दें ते कर जोर ही ते फिर उही जिहड़े सूर वीर है जिहड़ा तीर अगे निशाना जिसका ठीक लगा ते वैरी नूं लुटा दिता ते ओ अपने हाथ दे नाल पत्थे विचों होर तीर कढ करके उस नूं जोड़ लैंदा है। काव कर चाव कर आन कर लागे ते जदों उसका बड़ा चा दे नाल चलाया होया आ के फिर वैरी दे लगदा है ते काव कर ते उस नूं जख्मी कर दिंदा है ते कई जख्मी होए ने चाव कर ओ चा करके अगे ही जांदे हन पिछा नहीं मुड़दे हन। चार रन खाए ग्रहण वीर गर भाग ही इस तरह पर जड़े बड़े अपने आप में सूर वीर हन कई अखवादे ते ओ जिस वेले जख्म खांदे ने ओ भी जंग छड के ओ भज तुर रहे हन। क्रोध कर बोध हर सोध अर भाव ही क्रोध कर बड़ा गुस्सा करके ते जेड़ा बोझ जंग दे विच सूझ बूझ है जंग दी तो ये उसके नाल पे मेरे शस्त्र बचन गए ऐसे या मर जावांगे ऐसे बोध नु भी हर के ऐसा जिहड़ा ज्ञान है उसनु भी दूर करके पाप बेप्रवाह हो के सोध अर धाव ही वैरी दे ताई सोध नाम खोजन खोजन वास्ते धाव ही फिर रहे हन। ये वैरी जिहड़े ने ओ किधर है वैरी इस तरह ओ भजे फिरदे हन वैरियां नु लभदे होए क्रोध जिहड़े बड़े श्रेष्ठ सूरवीर हन ते बड़े क्रोध नूं धारण करके ते विरोध करके वैर करके तीरां दे ताईं ला दिंदे हन। आप चंगे चंगे जिहड़े वैरी सूरवीर ते आओ नित्र मैदान दे विच उहनां नूं लभदे फिरदे ने मुकाबले दे उत्ते अंग पाक भंग होए जंग ते डिग ही ते जिहड़े पट सूरवीर हन उहनां दे अंग शरीर जिहड़े ने ओ नाश हो करके जंग ते डिग ही ते अंग जड़े ने उन्हां दे उस जंग दे विच डिग रहे हन। संग बैन रंग रण रौनक ना पे गए ओ संग बैन रण रण रंग रण सोन तन पे गही ये पाठ सोन तन चला संग बैन संग बैन बिना किसी डर तो बिना संकोच तो जोड़िए रंग रण रण कुंका है इस दे विच सोन तन पे गही सोन नाम लहू दे तन नाम साथ जेड़े उन्हां दे शरीर ओ पिजे पिज रहे हन। पाए पात आए रिस खाए अस चा रहे इस तरह जेड़े सूरवीर हन ओ धावा करके ते आ के रिस खाए गुस्सा खा के ते अस चा रहे अस तलवारां दे ताई झाड़दे हन मारदे हन। चोर कर जोर सारे चोर अर डर ही चोर कर जोर सारे चोर अर डर ही चोर रौला पा करके ते जोर सार तीरां दे ताई जोड़ के ते तोर अर डर ही ते जेड़े वैरी हन उन्हां दे सार जेड़े सिर ने उन्हां नूं तोड़ के सुट दिंदे हन। प्राण तारे विच नच पए हन अगे ते चल पए हन या बाल इसलियां दा आला पछ